अस्सलामुअलैकुम दोस्तों, आज की वीडियो साड़ी किचन एग्जास्ट हीटर वाले सिस्टम की है। यह सर्किट है, किसी दोस्त को साढ़े को सर्किट ही भेजे रिपेयरिंग वास्ते कि ये फॉल्ट की है। इस दोस्तों सर्किट जोड़ा है हम चेक करने हैं, ये फॉल्ट की आया है, की मसला है। उन्होंने खोलिया उन्होंने सर्किट के बारे तो नहीं पता लगा, लेकिन उन्होंने वैसे वो रिपेयरिंग यानी कि की एग्जास्ट को साफ वगैरह किया, सर्किट नहीं उन्होंने को चलिया, तो उन्होंने साढ़े को लिया। तो इन हम चेक करने की मसला ये, क्योंकि ये सर्किट जोड़ा है ना, इस डबल यानी कि दो रिलेव लगियां, दो स्पीडा यानी कि ये काम कर दिया। डबल स्पीड वाला सर्किट है, ठीक है, यदि मेन पावर है, ठीक है जी। वो दो एक जी काली ते लाल तार है, वो स्पीड दी है। तो ये समझ लो कि इस तरह बनया जिस तरह एक चार्जर होता है, मोबाइल चार्जर वाला सर्किट बेच लगा है, यानी कि एयर लेव ऑन कराने वास्ते रिले ऑन होए थी सर्किट चलेगा, क्योंकि बिल्कुल ही डेड आ रहा है। इस वास्ते ये कोई इंडिकेटर भी नहीं चल रहा, कोई लाइट भी नहीं चल रही, तो भाई यार समझ नहीं आई, वो फिर साढ़े को आए हैं। तो हम असं इन देखने कि मसला है, कि सप्लाई च मसला है, या अगे कोई रिले खराब हो गई है, या सर्किट सही है, जिहड़ा उहदा टच वाला सिस्टम है उहदे च वी मसला हो सकता है, क्योंकि लाइट जिहड़ी उह टच वाले सिस्टम च लगी है जिहड़ा डायल है इहदा, ठीक है। तो इस टाइम साडे कोल ते आ सर्किट ही है, असीं इहनूं चैक करने आ। पहले सब तो असीं सप्लाई तो शुरू करने इहदे सर्किट नूं चैक करना कि की प्रॉब्लम इहदे च। सर्किट देख रहे हो जिस तरह चार्जर से बनया होता, बिल्कुल वही चीज है, ठीक है। एक रेगुलेटर लगा पिछे परली साइड पे, यानी कि सप्लाई है, सप्लाई देती है, वोल्ट नहीं आए, वोल्ट चेक करने की मसला उन्होंने की प्रॉब्लम है, किस तरह सही हो भी देखने। ये जी चूल्हे से गर्म हवा कढ़ने वाला पखा हों, लेकिन देख रहे हो फ्यूज जिस तरह चार्जर के बच्चे होंगे, ठीक है जी। एक रेसर लगी है, समझ लो 4 वाट की होनी है या 6 वाट की होनी है, फ्यूज तो सही काम कर रहा, लेकिन रजिस्टर जड़ी है ना उत्ते नहीं आ रहा सर्किट। साफ करके चेक करके तसली करने की मसला ये नाल, चेक करने दोबारा, नहीं रजिस्टर जड़ी है ना ओपन हो चुकी है। हूँ यह सर्किट समझने रजिस्टर का मकसद की रहा, क्योंकि ये फ्यूज भी लगा है तो रजिस्टर भी लगी 7 ओम की। उन्होंने समझ लें ब्रिज रेक्टिफायर ब्रिज, रेक्टिफायर ब्रिज काम कर रहा है, ठीक हो गया, क्योंकि साडा तो मेन झेल है यानी कि सिग्नल ही नहीं गया ना, करंट पावर ही नहीं आन हुई। तो रेक्टिफायर चेक किया ठीक है, फ्यूज चेक किया ठीक है, ये सर्किट को समझने कि किस तरह यह सर्किट काम कर रहा है। हूँ ये क्योंकि हर सर्किट डिजाइन हर चीज़ का एक वक् वक् है, तो उन्होंने समझने वाले ही पता लगना है, टाइम थोड़ा लगेगा समझ आवाना कि होया किस तरह बनया
ਕੇ ਜੀ। ਲੇਕਿਨ ਇਹ ਦੋਸਤੋ ਐਕਸਪੈਰੀਮੈਂਟ ਘਰ ਨਹੀਂ ਕਰਨਾ, ਜਿੰਨੀ ਦੇਰ ਤੱਕ ਇਹਦੇ 'ਤੇ ਨਾਲਚ ਨਾ ਹੋਵੇ, ਕਿਸੇ ਨੂੰ ਇਹਦੇ ਨਾਲ ਪੰਗਾ ਨਾ ਲਵੇ, ਕਿਉਂਕਿ ਇਹਦੇ 'ਚ 220 ਦੀ ਸਪਲਾਈ ਆ ਰਹੀ ਹੈ ਅਤੇ ਇਹ ਕਰੰਟ ਡੇਂਜਰਸ ਹੁੰਦਾ। ਠੀਕ ਹੈ, ਇਸ ਵਾਸਤੇ ਇਹਦੇ ਨਾਲ ਪੰਗਾ ਨਹੀਂ ਲੈਣਾ, ਸਿਰਫ ਵੀਡੀਓ ਦੇਖ ਕੇ ਬਸ ਗੁਜ਼ਾਰਾ ਕਰੋ, ਇਹਦੇ ਨਾਲ ਪੰਗਾ ਲੈਣ ਦੀ ਜ਼ਰੂਰਤ ਨਹੀਂ ਹੈ। ਕਿ ਘਰ 'ਚ ਕੋਈ ਖੋਲ੍ਹ ਲਵੇ ਅਤੇ ਇਹਨੂੰ ਸਹੀ ਕਰੇ, ਸਹੀ ਨਹੀਂ ਘਰ 'ਚ ਬਹਿ ਕੇ ਕਰ ਸਕਦੇ ਬੰਦੇ। ਇੰਨੀ ਦੇਰ ਤੱਕ ਤੁਹਾਡੇ ਕੋਲ ਮੀਟਰ ਨਹੀਂ ਹੈਗਾ, ਕੋਈ ਸੀਰੀਅਸ ਨਹੀਂ ਹੈਗਾ, ਯਾਨੀ ਕਿ ਜਿੰਨੇ ਟੂਲ ਨੇ ਉਹ ਹੋਣ ਤੋਂ ਬਾਅਦ ਵੀ ਤੁਸੀਂ ਸਹੀ ਨਹੀਂ ਕਰਨਾ ਇਹਨੂੰ, ਕਿਉਂਕਿ ਡੇਂਜਰਸ ਕੰਮ ਹੈ। ਵੀਡੀਓ ਪਾਉਣ ਦਾ ਬਸ ਇਹ ਮਕਸਦ ਹੁੰਦਾ ਕਿ ਨਾਲਜ ਹੋ ਸਕੇ। ਜਦੋਂ ਤੁਸੀਂ ਇਸ ਫੀਲਡ 'ਚ ਨਹੀਂ ਹੋ, ਤੁਸੀਂ ਇਹ ਕੰਮ ਨਹੀਂ ਕਰਦੇ ਅਤੇ ਤੁਸੀਂ ਇਹਨੂੰ ਸਹੀ ਵੀ ਨਹੀਂ ਕਰ ਸਕਦੇ। ਅਤੇ ਇਸ ਵਾਸਤੇ ਬਿਹਤਰ ਹੈ ਕਾਰੀਗਰ ਕੋਲ ਲੈ ਕੇ ਜਾਓ, ਸਹੀ ਕਰੇ। ਠੀਕ ਹੈ, ਇਹ ਰਜਿਸਟਰ ਓਪਨ ਆ ਰਹੀ ਹੈ ਹੁਣ, ਇਹ ਰਜਿਸਟਰ ਜਿਹੜੀ ਹੈ ਇਹ ਲੱਗੀ ਹੈ ਇੱਥੋਂ। ਠੀਕ ਹੈ ਜੀ, ਫਿਊਜ਼ ਤੋਂ, ਅਤੇ ਫਿਊਜ਼ ਤੋਂ ਦੂਸਰੀ ਸਾਈਡ 'ਤੇ ਇੱਧਰ ਲੱਗੀ, ਯਾਨੀ ਕਿ ਡਬਲ ਫਿਊਜ਼ ਲੱਗਾ ਇਹਨੂੰ। ਜਿਸ ਤਰ੍ਹਾਂ ਉੱਧਰ ਇੱਕ ਫਿਊਜ਼ ਹੁੰਦਾ ਸੀ, ਇਸ ਤਰ੍ਹਾਂ ਇਹ ਰਜਿਸਟਰ ਵੀ ਫਿਊਜ਼ ਹੈ। ਅਤੇ ਇਹ ਜਲ ਚੁੱਕੀ, ਯਾਨੀ ਕਿ ਚਾਰਜਰ ਯਾਨੀ ਕਿ ਸਪਲਾਈ ਬਣਾਈ ਹੈ। ਪਹਿਲੇ ਜਿਹੜੀ ਸਪਲਾਈ ਲੱਗਦੀ ਸੀ ਉਹ ਟਰਾਂਸਫਾਰਮਰ ਹੁੰਦੀ ਸੀ, ਲੇਕਿਨ ਇਲੈਕਟ੍ਰੋਨਿਕ ਹੈ। ਇਸ ਵਾਸਤੇ ਇਹ ਸਪਲਾਈ ਉਹਨਾਂ ਨੇ ਹੁਣ ਬਣਾ ਦਿੱਤੀ ਹੈ। ਇੱਕ ਤਾਂ ਹਲਕੀ ਵੀ ਹੁੰਦੀ ਹੈ ਅਤੇ ਇਹਦੇ ਵੋਲਟ ਵੀ ਯਾਨੀ ਕਿ ਘੱਟ ਵੱਧ ਨਹੀਂ ਹੁੰਦੇ। ਇਹ ਲਾ ਕੇ ਤਾਂ ਕੰਮ ਚੱਲ ਜਾਂਦਾ, ਉਹ ਮਹਿੰਗਾ ਪੈਂਦਾ ਸਿਸਟਮ ਟਰਾਂਸਫਾਰਮਰ ਵਾਲਾ। ਇਹ ਰਜਿਸਟਰ ਅਸੀਂ ਲੈ ਲਈਏ, ਜਿਹੜੇ ਫਿਊਜ਼ ਹੈ ਇਹ ਉਹਦੀ ਜਗ੍ਹਾ 'ਤੇ ਲਾ ਕੇ ਅਤੇ ਅਸੀਂ ਚੈੱਕ ਕਰਨੇ ਹਾਂ। ਕੋਈ ਵੀ ਕੰਮ ਹੈ ਉਹਦਾ ਟਾਈਮ ਲੱਗਦਾ ਕਰਨ 'ਤੇ, ਟਾਈਮ ਨਹੀਂ ਦਿਓ ਦੇ ਤਾਂ ਕੰਮ ਨਹੀਂ ਹੋ ਸਕਦਾ। ਤੁਸੀਂ ਦਵਾ ਤਾਂ ਕੰਮ ਕਰਨ ਦੀ ਕਰੋ ਅਤੇ ਨਹੀਂ ਹੋ ਸਕਦਾ। ਪਹਿਲੇ ਫਾਲਟ ਨੂੰ ਸਮਝ ਲਿਆ, ਫਿਰ ਉਸ ਫਾਲਟ ਨੂੰ ਸਮਝਣ ਤੋਂ ਬਾਅਦ ਕੀਤਾ ਕਿ ਇਹਦੇ 'ਚ ਫਾਲਟ ਕੀ ਆਇਆ ਸੀ। ਇਹ 'ਚ ਇਹ ਬਸ ਇੱਕ ਰਜਿਸਟਰ ਲਾਈਏ, ਰਜਿਸਟਰ ਲਾ ਕੇ ਅਤੇ ਇਹਨੂੰ ਦੁਬਾਰਾ ਸਪਲਾਈ ਦਾਂਗੇ। ਕੰਮ ਕਰਨ ਲੱਗਿਆਂ ਹਮੇਸ਼ਾ ਹੀ ਪਾਵਰ ਲਾ ਲੈਣੀ, ਪਾਵਰ ਲੱਗਿਆ ਹੋਇਆ ਕਦੀ ਵੀ ਕੰਮ ਨਹੀਂ ਕਰਨਾ, ਭਾਵੇਂ ਉਹ 12 ਵੋਲਟ ਹੀ ਹੈ ਅਤੇ ਭਾਵੇਂ ਉਹ 220 ਹੈ। ਪਾਵਰ ਹਮੇਸ਼ਾ ਉਤਾਰ ਕੇ ਅਤੇ ਫਿਰ ਹੀ ਕੰਮ ਕਰਨਾ, ਤਾਂ ਕਿ ਸਰਕਟ ਸ਼ਾਰਟਿੰਗ ਹੋਣ ਦੀ ਵਜ੍ਹਾ ਤੋਂ ਵੀ ਕੋਈ ਸ਼ਾਰਟਿੰਗ ਨਾ ਹੋਵੇ ਅਤੇ ਪ੍ਰੋਬਲਮ ਨਾ ਹੋਵੇ। ਅਤੇ ਇਹ ਹੁਣ ਰਜਿਸਟਰ ਲੱਗ ਗਈ ਹੈ, ਉਹਨਾਂ ਦੇ ਵੋਲਟ ਚੈੱਕ ਕਰਨੇ ਆ, ਸਰਕਟ ਆਨ ਹੋਇਆ ਹੈ ਕਿ ਨਹੀਂ ਹੋਇਆ। ਇਹ ਸੁੱਚ ਲਾ ਦਿੱਤਾ, ਜਿਸ ਤਰ੍ਹਾਂ ਕਿ ਸੁੱਚ ਲਾਉਣ ਤੋਂ ਬਾਅਦ ਇੱਥੇ ਵੋਲਟ ਆਉਣੇ ਚਾਹੀਦੇ ਨੇ। ਚਲੋ ਦੇਖਦੇ ਕਿਉਂ ਨਹੀਂ ਵੋਲਟ ਆ ਰਹੇ, ਚੈੱਕ ਕਰਨੇ ਆ। ਕੋਈ ਨਾ ਕੋਈ ਯਾਨੀ ਕਿ ਸਰਕਟ ਦੇ ਵਿੱਚ ਮਸਲਾ ਹੁੰਦਾ ਅਤੇ ਸ਼ਾਰਟ ਸਰਕਟ ਹੁੰਦਾ। ਲੋ ਜੀ, ਇੱਥੇ ਅਸੀਂ ਹੁਣ ਵੋਲਟ ਚੈੱਕ ਕਰ ਰਹੇ ਹਾਂ, ਠੀਕ ਹੋ ਗਿਆ ਜੀ। ਇੱਥੇ ਵੋਲਟ ਆ ਰਹੇ ਨੇ 12, ਯਾਨੀ ਕਿ ਇਹ ਸਰਕਟ ਜਿਹੜਾ 12 ਵੋਲਟ ਹੈਗਾ। ਠੀਕ ਹੈ, ਚੱਲਦੇ ਹੋਏ ਨਾਲ ਪੰਗਾ ਨਹੀਂ ਲੈਣਾ। ਠੀਕ ਹੈ, ਇਹ 12 ਵੋਲਟ ਦਾ ਸਰਕਟ ਹੈ। ਠੀਕ ਹੈ, ਅਗਰ ਇਹ ਸਰਕਟ ਨਾ ਤੁਹਾਡੇ ਕੋਲ ਸਹੀ ਹੋਵੇ ਤਾਂ ਇਹਦੀ ਜਗ੍ਹਾ 'ਤੇ ਕੋਈ ਵੀ 12 ਵੋਲਟ ਦਾ ਚਾਰਜਰ ਲਾ ਸਕਦੇ ਹੋ ਤੁਸੀਂ ਅਤੇ ਕੰਮ ਕਰ ਸਕਦੇ ਹੋ, ਕਿਉਂਕਿ ਉਹ ਪਾਵਰ ਜਦੋਂ ਖਤਮ ਹੋ ਗਈ ਤਾਂ 12 ਵੋਲਟ ਦੇ ਚਾਰਜਰ ਨੂੰ ਲਾਓ ਦੇ ਤੁਸੀਂ ਅਤੇ ਕਰੰਟ ਦਿਓ ਦੇ, ਅਤੇ ਤਾਂ ਵੀ ਇਹ ਮਕਸਦ ਹੱਲ ਹੋਈ ਇਹਦਾ। ਅਤੇ ਇਨਸ਼ਾਅੱਲਾ ਜੀ, ਅਗਲੀ ਵੀਡੀਓ ਦੇ ਵਿੱਚ ਇਨਸ਼ਾਅੱਲਾ ਮੁਲਾਕਾਤ ਹੋਏਗੀ। ਅਤੇ ਅੱਲਾ ਹਾਫਿਜ਼, ਆਪਣਾ ਖਿਆਲ ਰੱਖਣਾ ਜੀ ਸਭ ਦੋਸਤ, ਅਤੇ ਗੁੱਡ ਬਾਏ।